بسم اللہ الرحمن الرحیم، السلام علیکم تمام دوستو، تمام ویور، تمام سبسکرائبر۔ دوستو میں تہاڈا پائی تہاڈا میزبان عمران اسلم وڑیت جی۔ دوستو اے مال جتھوں لوڈ ہو رہا ہے جڑی جگہ میں ضلع سرگودا تھانہ جاوریاں چک حیات پور پنجاب پاکستان، حاجی محمد اسلم وڑیت۔ رابطہ نمبر حاجی محمد اسلم وڑیت دا 0341-692-3205، 0 پورا 300-896-3690۔ دوستو اج پنج جانوراں دی اے ویڈیو اے، پنج جانور لوڈ ہوئے نے، پنج جانور فروخت ہوئے نے، کچھ جانور پہلے دے فروخت ہوئے نے، کوئی ایک گاں کل ہوئی ہے، کوئی 10-15 دن پہلے ہوئے نے، کوئی 2-4 دن پہلے ہوئے نے۔ سب جانور کھڑے سن، اج جا سب جانور اپنے اپنے مالکاں کول جا رہے ہیں، انہاں دی مانتا سن۔ ساڈے کو اللہ پاک خیر و عافیت نال انہاں دا رزق، انہاں دا مال انہاں تک پہنچائے۔ دوستو اے گاواں دی اگے تساں ویڈیو ویکھی ہوئے دی، شہر یار عارف دا نام بھی تساں ساڈے چینل تے بہت سنیا ہوئے دا، بہت اچھے تے نائس بندے نے اگے وی انہاں گاواں لیاں نے۔ تے اے ہن پھر دو گاواں انہاں دیاں 15 دن تقریباً 2 ہفتے تو ہو چلے، میرے اندازے کمی بیشی ہو سکدی ہے۔ اے گاواں انہاں دیاں سن، پھر انہاں دی چوائی وی لائی سی انہاں واسطے، چلو نالے اپنے چینل واسطے، اپنے دوستاں واسطے۔ تے باقی سب چینل والے ویڈیو واچ کر لین۔ تے اے شہر یار عارف صاحب نے، اے ہن اے جگہ دا نہیں مینوں پتہ، حاجی ہوراں نال انہاں دا زیادہ تر رابطہ ہے۔ تے اے دوویں گاواں انہاں دیاں سوپیاں سن ساڈے کول ہی، تے اے دوویں گاواں انہاں پرچیز کیتیاں سن۔ ماشاءاللہ دوواں دے بچے تے بڑے شیار نے، دودھ سے حاجی ہوراں بڑا انہاں نوں چھڈیا ہے، تے چھڈیا وی پھر انہاں دی حفاظت وی کیتی نے، کیئر وی کیتی نے۔ چونے تو پہلے انہاں نوں ایک ایک ڈکن تیل دیندے سن سریوں دا، پھر چوائی کر کے دودھ چھڈدے سن، دودھ چھڈ کے پھر انہاں نوں کھلیاں چھوڑ دیندے سن کہ بچے پھل صحت مند رہن۔ گاواں دے پھل جڑے نے بڑے، یعنی کہ گرمی چ انہاں دی حفاظت کرنی پہندی، گاواں دی وی انہاں نوں پانی ڈا پٹھے پا، یعنی کہ کیئر جنی کو کر سکنے اسی۔ تے باقی اللہ پاک سب واسطے بہتر کرے، اللہ پاک شہریار عارف بھائی اور نصیب کرے، چونیاں پیڑیاں چگنیاں دے نے جی خیر و عافیت نال انہاں دا مال انہاں تک پہنچے۔ دوستو اے گاواں 3,70,000 دیاں ہوئیاں نے، میرے خیال ہے کوئی کمی بیشی ہو سکتی، میرا خیال ہے کیونکہ مینوں یاد کنفرم نہیں، لیکن اتنے دی ہوئی ہیں۔ انہوں نے پتہ نہیں کنے پیسے پائے نے، ٹرانسفر کیتے نے، حاجی ہوراں کنے لبے نے، تے وہ گلا ہوں حاجی ہوراں کول نے۔ میرے اندازے چتنے دیاں گاواں گئیاں نے کنفرم نہیں، لیکن اندازہ میرا اتنے دے سودا ہوں رہا انہوں کا، کوئی کمی بیشی ہو سکتی۔ باقی اللہ پاک شہریار عارف ہوراں دے نصیب کرے، انہوں کی چونیاں پیڑیاں چگنیاں دے جی۔ تے دوستو ڈسکرپشن وچ وی نمبر پورے دتے ہوندے نے، واٹس ایپ، ایمو، میسنجر، فیس بک تے رابطہ تسی کر سکدے ہو۔ ڈسکرپشن وچ ویڈیو دے تھلے پوری ڈیٹیل دتی ہوندی ہے، تے پھر وی رابطہ کر سکدے جی۔ دوستو تہاڈا کسے وجہ نال رابطہ نہ ہو سکے، معذرت، میسج دی یا کال دی ریپلے نہ کر سکیے۔ دوستو بہت کالاں ہوندیاں نے، بہت میسج ہوندے نے، میسج کرن لگنے ہیں کال آ جاندی ہے، کال کرن لگنے ہیں میسج آ جاندا ہے۔ اپنی پوری کوشش کرنے ہیں دوستو، تے باقی انسان آ، غلطی کوتاہی ہو جاندی، انسان کولو اچھے بھی ہوندے نے برے بھی ہوندے نے، تے لیکن لوگ جڑا انسان اچھا جنہ چر کرتا رہندا ہے بھول جاندے نے، جے انسان کول کوئی غلطی ہو جائے تے او بندے پکڑ لیندے نے۔ باقی اللہ پاک خیر کرے، اللہ پاک نہ کرائے کوئی بھی غلطی، کوئی کمی بیشی۔ دعا گواں تسی بھی دعا کرو، تے آمین کہہ دیا کرو، پتہ نہیں کدی آمین اللہ سن لے، کدی دعا اللہ انہاں دے حق کے سن لے۔ کل نو تسی جانور لیندے ہو دیندے ہو، تہاڈے واسطے کوئی کرے دا، جے کسے واسطے کردا ہے یا جڑا کسے دے کردا ہے اودے خدا کردا جے۔ تے اللہ پاک تے یقین رکھو، ایمان رکھو، اللہ پاک سب بہتر کردا جے۔ تے کوئی دوستاں جڑے ناراض نے، ناراض مت ہوو، ساڈے جتنا کوئی ہے بس اسی کر رہے ہاں، تے اپنی پوری کوشش ہے۔ باقی شہریار عارف بھائی نو اللہ پاک نصیب کرے جی، چونیاں پیڑیاں چگنیاں دے جی، خیر و عافیت نال انہاں دا مال انہاں تک پہنچے جی۔ تے انہاں نے بڑا کیا سی جانور لے جاؤ، پر انہاں نہیں سن کھڑے کہ اسی 10-15 دن کو نہیں کھڑنے، دیہڑ دو کرتے رہے۔ چلو حاجی ہوراں دا انہاں نال رابطہ سی، تے خیر ہوئے، اللہ پاک خیر کرے جی۔ دوستو دعا گواں اپنے مویشی منڈی ٹی وی نو، دوستو لائک کر لو، سبسکرائب کر لو، تاکہ تہاڈے تک ساڈے مزید جانوراں دی ویڈیو پہنچدیاں رہن۔ دوستو اپنی پوری کوشش ہے کہ تہانوں گھر بیٹھے تہاڈے جانور دی مکمل ڈیٹیل اپڈیٹ تھوڑی تو تھوڑی بھی ملتی رہے، تے چوائی تک، سونے تک، لوڈ ہونے تک، آنے تک، ویچن تک، پوری انشاءاللہ ملتی رہے دی۔ تے حاجی ہوری جتنے جوگے آنے اپنی ڈیوٹی دے رہے،
ਅਤੇ ਇਨਸ਼ਾਅੱਲਾ ਤੁਹਾਡੇ ਵਾਸਤੇ ਉਹ ਡਿਊਟੀ ਦਿੰਦੇ ਰਹਿਣ ਦੇ ਜਿੰਨਾ ਚਿਰ ਉਹਨਾਂ ਦੇ ਸਾਹ ਹੈ ਨੇ ਜਾਂ ਜਿੰਨਾ ਚਿਰ ਜਿੰਦੇ। ਬਾਕੀ ਗੱਲਾਂ ਦੋਸਤੋ ਨਸੀਬ ਦੀਆਂ ਨੇ, ਬਾਕੀ ਅੱਲਾ ਪਾਕ ਬਿਹਤਰ ਕਰੇ ਦਾ। ਹੋਰ ਵੀ 3 ਗਾਵਾਂ ਲੋਡ ਹੋਈਆਂ ਨੇ, ਉਹਨਾਂ ਦੀ ਵੀਡੀਓ ਤੁਹਾਨੂੰ ਵਿਖਾਉਂਦੇ ਹਾਂ, ਡਿਟੇਲ ਵੀ ਦੱਸਦੇ ਹਾਂ ਕਿੰਨੇ ਦੀਆਂ ਵਿਕੀਆਂ ਨੇ ਦੋਸਤੋ। ਇਨਸ਼ਾਅੱਲਾ ਹਰ ਵੀਡੀਓ 'ਚ ਜਾਨਵਰ ਦੀ ਮੁਕੰਮਲ ਡਿਟੇਲ, ਜਾਨਵਰ ਦੀ ਮੁਕੰਮਲ ਅਪਡੇਟ ਹੁੰਦੇ ਹੁੰਦੇ ਰਹਾਂਗੇ। ਅਤੇ ਦੁਆ ਗੋਵਾਂ ਦੋਸਤੋ, ਦੁਆ ਕਰ ਛੱਡਿਆ ਕਰੋ ਲੋਕਾਂ ਵਾਸਤੇ, ਜਾਂ ਕਿਸੇ ਵਾਸਤੇ ਕਰਦਾ ਉਹਦੇ ਵਾਸਤੇ ਖੁਦਾ ਕਰਦਾ, ਜੇ ਫਰਿਸ਼ਤੇ ਕਰਦੇ ਨੇ ਅੱਲਾ ਪਾਕ ਉਹਨਾਂ ਦੇ ਆਕੇ 'ਚ ਕਬੂਲ ਕਰੇ ਜੀ, ਉਹਨਾਂ ਨੂੰ ਇਹ ਜਾਨਵਰ ਰਾਹ ਸਾਣ ਉਹਨਾਂ ਵਾਸਤੇ ਫਾਇਦਾਮੰਦ ਸਾਬਤ ਹੋਣ ਦੋਸਤੋ। ਅਸੀਂ ਦੁਆ ਕਰ ਸਕਦੇ ਹਾਂ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਉਹਨਾਂ ਕੁਝ ਬਾਕੀ ਅੱਲਾ ਪਾਕ ਖੈਰ ਕਰੇ ਤਾਂ ਦੋਸਤੋ। ਇਹ ਵੈੜ ਦੋਸਤੋ ਪਹਿਲਣ ਵੈੜ ਹੈ, ਮੂੰਹ 'ਚ ਅਲੀ ਚੋਗੀ ਹੁੰਦੀ ਵੀ, ਚਾਰ ਦੰਦ ਹੋਰ ਹੀ ਅਲੀ, ਸਾਹੀਵਾਲ ਮਿਕਸ ਦੀ ਵੈੜ ਹੈ, ਅੱਛਾ ਜਾਨਵਰ ਹੈ। ਅਤੇ ਮਾਸ਼ਾਅੱਲਾ ਮਾਸ਼ਾਅੱਲਾ, ਕੱਲ੍ਹ ਨਾਲੋਂ ਅੱਜ ਤਾਂ ਇਹਦੇ ਥੱਲੇ ਲਿਬਾਸ ਹੀ ਜ਼ਿਆਦਾ ਹੈ। ਅਤੇ ਇਨਸ਼ਾਅੱਲਾ ਇਨਸ਼ਾਅੱਲਾ ਤਿਆਰੀ ਵੈੜ ਕਰਦੀ ਪਈ ਹੈ, ਅਤੇ ਮਾਸ਼ਾਅੱਲਾ ਬਹੁਤ ਪਿਆਰਾ ਜਾਨਵਰ ਹੈ ਅਤੇ ਬਹੁਤ ਜਾਇਜ਼ ਅਤੇ ਮਕੂਲ ਜੀ ਕੀਮਤ ਜਾਨਵਰ ਹੈ। ਅਤੇ ਸੁਬਹਾ ਸੁਬਹਾ ਵੇ ਠੰਡ ਹੈ, ਚਲੋ ਅੱਲਾ ਪਾਕ ਬਾਰਿਸ਼ ਵੀ ਦਿੱਤੀ ਹੈ ਰਹਿਮਤ ਦੀ। ਅੱਗੇ ਵੀ ਤੁਸੀਂ ਸੁਣਿਆ ਹੋਵੇਗਾ ਜੀ ਸਾਡੇ ਚੈਨਲ 'ਤੇ, ਫਿਆਜ਼ ਅਹਿਮਦ ਮੀਆਂ ਮਨਸ਼ਾ ਮੰਡੀ ਬਾਵਲਦੀਨ, ਫਿਆਜ਼ ਅਹਿਮਦ ਮੀਆਂ ਮਨਸ਼ਾ ਮੰਡੀ ਬਾਵਲਦੀਨ ਹਾਲ ਮਕੀਮ ਕੁਵੈਤ। ਅੱਲਾ ਪਾਕ ਉਹਨਾਂ ਨਸੀਬ ਕਰੇ, ਉਹਨਾਂ ਨੂੰ ਚੋਣੀ ਪੀਣੀ ਚੁਗਣੀ ਦੇ। ਇਸ ਗਾਂ ਦੀ ਕੱਲ੍ਹ ਹੀ ਵੀਡੀਓ ਅਪਲੋਡ ਹੋਈ ਹੈ, ਉਹਨਾਂ ਕਿਹਾ ਇਮਰਾਨ ਭਾਈ ਗਾਂ ਮੇਰੀ, ਮੈਂ ਪੈਸੇ ਪਾਉਣਾ ਪਿਆ। ਮੈਂ ਕਿਹਾ ਸਰ ਠੀਕ ਹੈ, ਉਹਨਾਂ ਪਾ ਕੇ ਕਿੰਨੇ ਪੈਸੇ ਪਾਵਾਂ? ਮੈਂ ਕਿਹਾ 1.5 ਲੱਖ, ਤੁਸੀਂ ਗਾਂ ਦਾ ਪਾ ਦਿਓ, ਕਿਰਾਇਆ ਵੀ ਪਾ ਦਿਓ। ਉਹਨਾਂ 1,58,000 ਪਾ ਦਿੱਤਾ ਜੀ, ਗਾਂ ਜਾ ਰਹੀ ਹੈ ਉਹਨਾਂ ਕੋਲ। ਅੱਲਾ ਪਾਕ ਖੈਰ ਕਰੇ, ਅੱਲਾ ਪਾਕ ਖੈਰ ਉਹ ਆਫੀਅਤ ਨਾਲ ਲੈ ਜਾਏ ਜੀ, ਅਤੇ ਅੱਲਾ ਪਾਕ ਉਹਨਾਂ ਨੂੰ ਨਸੀਬ ਕਰੇ, ਉਹਨਾਂ ਨੂੰ ਚੋਣੀ ਪੀਣੀ ਝੁਗਣੀ ਦੇ। ਅੱਲਾ ਪਾਕ ਇਹਦੇ ਸਾਹ ਲੰਮੇ ਕਰੇ, ਅੱਲਾ ਪਾਕ ਇਹਦੀ ਜ਼ਿੰਦਗੀ ਕਰੇ, ਉਹਨਾਂ ਨੂੰ ਯਾਨੀ ਕਿ ਫਾਇਦਾਮੰਦ ਸਾਬਤ ਹੋਵੇ ਦੋਸਤੋ। ਅਤੇ ਬਾਕੀ ਹੁੰਦੇ ਨੇ ਦੋਸਤੋ ਨਸੀਬ, ਅੱਲਾ ਪਾਕ ਸਭ ਦੇ ਅੱਛੇ ਕਰੇ, ਸਭ ਵਾਸਤੇ ਬਿਹਤਰ ਕਰੇ। ਇਨਸਾਨ ਦੋਸਤੋ, ਹਰ ਬੰਦਾ ਬਿਹਤਰ ਸੋਚ ਲੈ ਕੇ ਚੱਲਦਾ, ਹਰ ਬੰਦਾ, ਅਸੀਂ ਵੀ ਹਾਂ, ਅਸੀਂ ਵੀ ਬਿਹਤਰ ਸੋਚ ਲੈ ਕੇ ਚੱਲਦੇ ਹਾਂ ਕਿ ਇਹਦਾ ਹੀ ਫਾਇਦਾ ਹੋਵੇ, ਲੇਕਿਨ ਸਾਨੂੰ ਨਹੀਂ ਪਤਾ ਹੁੰਦਾ ਕਿਹਦੇ ਫਾਇਦਾ ਹੈ ਕਿਹਦੇ ਨੁਕਸਾਨ ਹੈ। ਦੁਆ ਮੰਗਣੀ ਚਾਹੀਦੀ, ਯਾ ਅੱਲਾ ਪਾਕ ਮੇਰੇ ਵਾਸਤੇ ਉਹ ਕਰ ਦੇ ਜੋ ਮੇਰੇ ਹੱਕ 'ਚ ਬਿਹਤਰ ਹੈ, ਮੇਰੀ ਫੈਮਿਲੀ, ਮੇਰੇ ਘਰ ਵਾਲਿਆਂ ਵਾਸਤੇ, ਸਾਡੇ ਮਾਸ਼ਰੇ ਵਾਸਤੇ, ਮੇਰੀ ਮਾਇਸ਼ਤ ਵਾਸਤੇ। ਇਹ ਨਾ ਆਖੋ ਯਾ ਅੱਲਾ ਇਹ ਕਰ ਦੇ ਉਹ ਕਰ ਦੇ, ਇਹ ਦੇ ਦੇ ਉਹ ਦੇ ਦੇ। ਅੱਲਾ ਪਾਕ ਕੋਲ ਮਾਫੀ ਮੰਗਣੀ ਚਾਹੀਦੀ ਹੈ ਹਰ ਵਕਤ, ਕਰੋ ਤਬ ਵੀ ਡਰੋ, ਨਾ ਕਰੋ ਤਬ ਵੀ ਡਰੋ। ਅਤੇ ਅੱਲਾ ਪਾਕ ਨਸੀਬ ਕਰੇ ਜੀ, ਬਹੁਤ ਸਾਹ ਵਸੀਲ ਜਾਨਵਰ ਹੈ ਜੀ, ਅੱਗੋਂ ਉਹਨਾਂ ਦੇ ਨਸੀਬ ਹੁੰਦੇ ਨੇ ਦੋਸਤੋ। ਹਾਲ ਦੀ ਕੜੀ ਸੋਨਾ, ਅਤੇ ਅੱਗੋਂ ਮੁਕੱਦਰ ਹੁੰਦੇ ਨੇ ਦੋਸਤੋ। ਕਿਸੇ ਦੇ ਨਸੀਬ ਸਾਡੇ ਕੋਲ ਨਹੀਂ ਬਣਦੇ, ਸਾਡੇ ਤੁਹਾਡੇ ਕੋਲੋਂ ਨਹੀਂ ਬਣਦੇ। ਆਪਣੀ ਪੂਰੀ ਕੋਸ਼ਿਸ਼ ਹੋਵੇ ਜੀ, ਜੋ ਕੁਝ ਹੋਵੇ ਦਾ ਉਹ ਹੀ ਦੱਸਾਂਗੇ, ਅਤੇ ਇਨਸ਼ਾਅੱਲਾ ਜਾਇਜ਼ ਤੋਂ ਜਾਇਜ਼ ਜਾਨਵਰ ਤੁਹਾਨੂੰ ਵੇਖਣ ਅਤੇ ਲੈਣ ਜੋਗਾ ਮਿਲਦਾ ਰਹੇ ਦਾ। ਅੱਲਾ ਦੇ ਹਵਾਲੇ ਜੀ, ਅੱਲਾ ਪਾਕ ਖੈਰ ਵੀ ਆਫੀਅਤ ਨਾਲ ਜੀ। ਫਿਆਜ਼ ਅਹਿਮਦ ਮੀਆਂ ਮਨਸ਼ਾ ਹਾਲ ਮੁਕੀਮ ਕੁਵੈਤ ਮੰਡੀ ਬਾਵਲਦੀਨ, ਤਕਰੀਬਨ ਇੱਥੇ ਕਿਤੇ ਡਿੰਗਾ ਮੰਡੀ ਬਾਵਲਦੀਨ ਕੋਲ ਇਹਨਾਂ ਦੀ ਰਹਿਸ਼ ਹੈ, ਉੱਥੇ ਗਾਂ ਜਾਣੀ। ਅੱਲਾ ਪਾਕ ਇਹਨਾਂ ਨਸੀਬ ਕਰੇ, ਚੋਣੀ ਪੀਣੀ ਚੁਗਣੀ ਦੇ ਨੇ ਜੀ। ਬਾਕੀ ਗੱਲਾਂ ਨਸੀਬ ਦੀਆਂ ਨੇ ਦੋਸਤੋ, ਖੈਰ ਹੋਵੇ। 2 ਗਾਵਾਂ ਹੋਰ ਨੇ, ਉਹ ਵੀ ਲੋਡ ਹੋਣੀਆਂ ਨੇ, ਉਹਨਾਂ ਦੀ ਵੀ ਨਾਲ ਵੀਡੀਓ ਲਾਈ ਹੈ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ ਦੋਸਤੋ। ਦੋਸਤੋ ਲਾਈਕ ਵੀਡੀਓ ਕਰ ਦਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਦੋਸਤ ਨਵੇਂ ਨੇ, ਵੈਲਕਮ, ਮੋਸਟ ਵੈਲਕਮ ਜੀ, ਖੁਸ਼ ਆਮਦੀਦ ਜੀ, ਮਰਹਬਾ ਜੀ। ਦੋਸਤੋ ਇਹ ਗਾਵਾਂ ਨੇ ਜੀ, 2, ਇੱਕ ਗਾਂ ਸੂ ਗਈ ਸੀ ਜੀ ਭਾਈ ਹੋਰਾਂ ਦੀ। ਮੀਆਂ ਮਨਵਰ ਅਹਿਮਦ ਨਾਮ ਹੈ, ਲੋਕੇਸ਼ਨ ਮਿੰਨੀ ਪਾ ਮਿੰਨੀ ਯਾਦ ਹਾਜੀ ਹੋਰਾਂ ਨਾਲ ਰਾਬਤਾ ਸੀ ਉਹਨਾਂ ਦਾ, ਸਾਡੇ ਡੇਰੇ 'ਤੇ ਗਏ ਸਨ, ਗਾਵਾਂ ਆਪਣੀਆਂ ਚੈੱਕ ਕਰਕੇ ਪਾਸ ਕਰਕੇ ਆ ਗਏ ਸਨ ਜੀ, ਪੇਮੈਂਟ ਦੇ ਆਏ ਸਨ ਹਾਜੀ ਹੋਰਾਂ। ਇੱਕ ਗਾਂ ਉਹਨਾਂ ਦੀ ਸੂ ਗਈ ਸੀ, ਦੂਜੀ ਗਾਂ ਹਲੀ ਨਹੀਂ ਸੂਈ, ਉਹਨਾਂ ਦਾ ਮਿੰਨਤ ਕੀਤੀ ਸੀ, ਮੈਂ ਵੀ ਕੀਤੀ ਸੀ, ਹਾਜੀ ਹੋਰਾਂ ਕੀਤੀ ਸੀ, ਸਾਡੀ ਵੀਡੀਓ ਹਰ ਵੀਡੀਓ 'ਚੋਂ ਗਾਂ ਨਜ਼ਰ ਆਉਂਦੀ ਸੀ, ਹਰ ਬੰਦਾ ਉਹ ਗਾਂ ਦਿਓ ਉਹ ਗਾਂ ਦਿਓ ਉਹ ਗਾਂ ਦਿਓ। ਮੈਂ ਉਹਨਾਂ ਦੱਸਦਾ ਤਾਂ ਗਾਂ ਵਿਕੀ ਨਹੀਂ, ਤਾਂ ਉਹ ਵੀ ਗਾਂ ਸੂੰਦੀ ਅਤੇ ਭੇਜ ਦੇਣੀ ਸੀ। ਉਹਨਾਂ ਦਾ ਬੜੀ ਤਰਲਾ ਕੀਤਾ ਹਾਜੀ ਹੋਰਾਂ ਦੇ, ਮੈਂ ਕਿਹਾ ਆਈ ਸਾਹਿਬ ਮਿਹਰਬਾਨੀ ਕਰੋ, ਹਰ ਬੰਦਾ ਨਜ਼ਰ ਲੱਗ ਜਾਏ ਜੀ, ਅਸੀਂ ਉਹਨੂੰ ਕਿੱਥੇ ਲੁਕਾ ਕੇ ਰੱਖੀਏ ਗਾਂ ਗਾਂ ਹੀ ਐਸੀ। ਅੱਲਾ ਪਾਕ ਉਹਨਾਂ ਦੇ ਨਸੀਬ ਕਰੇ ਦੋਸਤੋ। ਇਹ ਗਾਵਾਂ, ਇੱਕ ਗਾਂ ਸੂ ਗਈ ਹੈ, ਦੋਵੇਂ ਗਾਵਾਂ ਦੂਜਾ ਸੁਬਹ ਸੁਣਿਆ। ਅੱਲਾ ਪਾਕ ਮੀਆਂ ਮਨਵਰ ਅਹਿਮਦ ਦੇ ਨਸੀਬ ਕਰੇ। ਲੋਕੇਸ਼ਨ ਨਹੀਂ ਮੈਨੂੰ ਯਾਦ, ਉਹ ਹਾਜੀ ਹੋਰਾਂ ਨੂੰ ਆਪਣਾ ਐਡਰੈਸ ਆਪਣਾ ਨੰਬਰ ਲਿਖ ਕੇ ਦੇ ਗਏ ਸਨ ਪਰਚੀ ਬਣਾ ਕੇ, ਕਿ ਆਈ ਸਾਹਿਬ ਇਸ ਨੰਬਰ 'ਤੇ ਇਸ ਪਤੇ 'ਤੇ ਗਾਵਾਂ ਸਾਡੀਆਂ ਭੇਜ ਛੱਡਿਓ। ਅਤੇ ਬਾਕੀ ਅੱਲਾ ਪਾਕ ਜੀ ਉਹਨਾਂ ਨਸੀਬ ਕਰੇ, ਉਹਨਾਂ ਨੂੰ ਚੋਣੀਆਂ ਪੀਣੀਆਂ ਚੁਗਣੀਆਂ ਦੇ, ਅੱਲਾ ਪਾਕ ਇਹਨਾਂ ਦੇ ਸਾਹ ਲੰਮੇ ਕਰੇ ਜੀ। ਅਤੇ ਦੋਸਤੋ ਬਹੁਤ ਅੱਲਾ ਗਾਵਾਂ ਅਤੇ ਬਹੁਤ ਜਾਇਜ਼ ਕੀਮਤ 'ਚ ਗਈਆਂ, ਅੱਲਾ ਉਹਨਾਂ ਦੇ ਨਸੀਬ ਕਰੇ ਜੀ, ਅੱਲਾ ਉਹਨਾਂ ਨੂੰ ਚੋਣੀਆਂ ਪੀਣੀਆਂ ਚੁਗਣੀਆਂ ਦੇ ਜੀ। ਦੋਸਤੋ ਇਹ ਮਤ ਆਖਿਆ ਕਰੋ ਕਿ ਆਏ ਸਾਨੀ ਲੱਭੀ, ਦੋਸਤੋ ਇਹ ਗੱਲ ਨਾ ਕਰਿਆ ਕਰੋ ਕਿ ਪਤਾ ਨਹੀਂ ਤੁਹਾਡੇ ਆਖੇ 'ਚ ਬਿਹਤਰ ਹੋਵੇ ਦਾ। ਉਹਨਾਂ ਵਾਸਤੇ ਦੁਆ ਕਰ ਦਿੱਤੀ ਜਿਹਦੇ ਹਾਜੀ ਦੇ ਨਸੀਬ ਵਿੱਚ ਹੋਵੇ ਜਾਨਵਰ,
ਉਹਨੂੰ ਮਿਲਣਾ, ਪਤਾ ਨਹੀਂ ਉਹਨਾਂ ਦੇ ਅੱਖ 'ਚ ਬਿਹਤਰ ਹੋਵੇਗਾ। ਅਤੇ ਦੁਆ ਦਿਆ ਕਰੋ ਦੋਸਤੋ, ਕੋਸ਼ਿਸ਼ ਹੈ ਇਹ ਸਾਡੀ ਵੀ ਤੁਹਾਡੀ ਵੀ, ਅਤੇ ਅੱਲਾਹ ਪਾਕ ਖੈਰੂ ਆਫੀਅਤ ਨਾਲ ਜੀ ਉਹਨਾਂ ਤੱਕ ਉਹਨਾਂ ਦੀ ਮਾਨਤਾ ਪਹੁੰਚਾਏ। ਅਸੀਂ ਆਪਣੀ ਪੂਰੀ ਕੋਸ਼ਿਸ਼, ਪੂਰੀ ਇਹਤਿਆਤ ਨਾਲ ਜਾਨਵਰ ਭੇਜਦੇ ਹਾਂ, ਜਾਨਵਰ ਲੋਡ ਕਰਦੇ ਹਾਂ, ਵੀਡੀਓ ਤਸਵੀਰਾਂ ਪਿਕਚਰ ਬਣਾਉਂਦੇ ਹਾਂ। ਇਹਦੀ ਵਜ੍ਹਾ ਹੁੰਦੀ ਕਿ ਚਲੋ ਬੰਦੇ ਕੋਲ, ਸਾਡੇ ਕੋਲ ਹੁੰਦਾ ਕਿ ਯਾਰ ਇਹ ਵੇਖੋ ਹਾਲ ਦੀ ਕਿਹੜੀ ਜਾਨਵਰ ਖੈਰ ਖਰੀ ਹੈ, ਤੰਦਰੁਸਤ ਲੋਡ ਹੋਇਆ, ਚਲਦੇ ਫਿਰਦੇ ਟੁਰਦੇ, ਅੱਗੋਂ ਤੁਹਾਡੇ ਮੁਕੱਦਰ। ਅਤੇ ਕੋਈ ਠੱਗੀ ਕੋਈ ਫਰੇਬ ਨਹੀਂ, ਮਾਸ਼ਾਅੱਲਾ ਮਾਸ਼ਾਅੱਲਾ, ਗਾਵਾਂ ਦੋਵੇਂ ਗੋਰੀਆਂ ਮਾਸ਼ਾਅੱਲਾ, ਅੱਲਾ ਨੇ ਜ਼ਿੰਦਗੀ ਕਰੇ, ਮੈਨੂੰ ਤਾਰੀਫਾਂ ਕਰਨ ਦੀ ਲੋੜ ਨਹੀਂ ਦੋਸਤੋ, ਗਾਵਾਂ ਤੁਹਾਡੇ ਸਾਹਮਣੇ ਨੇ। ਅਤੇ ਉਸ ਤੋਂ ਬਾਅਦ ਜੀ ਅੱਲਾ ਪਾਕ ਖੈਰ ਕਰੇ, ਖੈਰ ਵੀ ਆਫੇ ਨਾ ਉਹਨਾਂ ਦੀ ਅਮਾਨਤਾਂ ਉਹਨਾਂ ਤੱਕ ਪਹੁੰਚਾਏ ਦੋਸਤੋ। ਅਤੇ ਮੇਰੀ ਇੱਕ ਰਿਕੁਐਸਟ ਹੈ, ਇੱਕ ਅਰਜ਼ ਹੈ ਦੋਸਤੋ, ਮੈਂ ਅੱਗੇ ਵੀ ਕਰਨਾ, ਵੀਡੀਓ ਲਾਈਕ ਕਰ ਦਿਆ ਕਰੋ, ਕਮੈਂਟ ਅੱਛੇ ਅੱਛੇ ਕਰ ਦਿਆ ਕਰੋ, ਤੁਹਾਡੀ ਮਿਹਰਬਾਨੀ। ਬੜੀ ਕੋਸ਼ਿਸ਼ ਕਰਨੇ ਆ, ਬੜੀ ਮਿਹਨਤ ਕਰਨੇ ਆ, ਵੀਡੀਓ ਬਣਾਉਂਦੇ ਆ, ਵੀਡੀਓ ਅਪਲੋਡ ਕਰਦੇ ਆ, ਯਕੀਨ ਮੰਨੋ 6-6, 7-7 ਘੰਟੇ ਵੀਡੀਓ ਇੱਕ ਅਪਲੋਡ ਹੁੰਦੀ ਜੇ, ਅਤੇ ਬਣਦਿਆਂ ਵੇਖੋ ਟਾਈਮ ਲੱਗਦਾ। ਅਗਲੀ ਵੀਡੀਓ ਤੱਕ ਜ਼ਿਆਦਾ ਚਾਹੁੰਦਾ ਦੋਸਤੋ, ਇਹ ਦੱਸਦਿਆਂ ਮੈਂ 4,05,000 ਦੀਆਂ ਦੋਸਤੋ ਇਹ ਦੋਵੇਂ ਗਾਵਾਂ ਗਈਆਂ ਨੇ, ਅਤੇ ਵੱਡੀ ਗਾਂ ਜਿਹੜੀ ਦੋਸਤੋ ਦੀ ਸ਼ਾਇਦ ਮੈਂ ਕੀਮਤ ਨਹੀਂ ਦੱਸੀ, 2,70,000 'ਚ ਅਸਾਂ ਪਹੁੰਚਾਉਣੀ, 2,60,000 ਦੀ ਗਾਂ ਵਿਕੀ। ਅਗਲੀ ਵੀਡੀਓ ਤੱਕ ਇਜਾਜ਼ਤ ਚਾਹਵਾਂ।